ਸੋ ਆਪਾਂ ਹੁਣ ਕੈਨੇਡਾ ਬਾਰਡਰ ਤੇ ਪਹੁੰਚ ਗਏ ਆ ਤੇ ਆਪਾਂ ਕ੍ਰੋਸਿੰਗ ਕਰਨ ਲੱਗੇ ਆ ਕੈਨੇਡਾ ਲਈ ਤੇ ਜਿਵੇਂ ਕਿ ਆ ਗੱਡੀਆਂ ਤੁਸੀਂ ਦੇਖ ਰਹੇ ਹੋ ਸੇਮ ਜਿਵੇਂ ਆਪਾਂ ਯੂ ਐਸ ਦੇ ਵਿੱਚ ਲਈ ਸੀ ਐਂਟਰੀ ਉਵੇਂ ਇੱਥੇ ਵੀ ਇੱਕ ਟੋਲ ਪਲਾਜ਼ਾ ਵਾਂਗੂ ਹੁੰਦਾ ਆ ਤੇ ਇੱਥੇ ਆਫਿਸਰ ਹੁੰਦੇ ਨੇ ਖੜੇ ਤੇ ਇਹਨਾਂ ਨੇ ਆਪਣੇ ਇੱਥੋਂ ਤੋਂ ਪਾਸਪੋਰਟ ਲੈ ਲੈਣਾ ਆ ਤੇ ਆਪਣੀ ਐਂਟਰੀ ਕਰ ਦੇਣੀ ਆ ਤੇ ਜਿਹੜੇ ਵੀ ਡਾਕੂਮੈਂਟ ਆਪਣੇ ਕੋਲ ਹੈਗੇ ਆ ਜਿਵੇਂ ਕਿ ਆਪਣੇ ਕੋਲ ਜੇ ਤੁਸੀਂ ਪੀ ਆਰ ਕਾਰਡ ਤੁਹਾਡੇ ਕੋਲ ਹੈਗਾ ਜੇ ਤੁਸੀਂ ਇੰਡੀਅਨ ਹੋ ਜਾਂ ਤੁਹਾਡੇ ਕੋਲ ਕੈਨੇਡੀਅਨ ਸਿਟੀਜ਼ਨਸ਼ਿਪ ਹੈਗੀ ਆ ਤੁਸੀਂ ਆਪਣਾ ਕੈਨੇਡੀਅਨ ਪਾਸਪੋਰਟ ਜਿਹੜਾ ਉਹ ਦਿਖਾ ਦੇਣਾ ਆ ਤੇ ਤੁਹਾਨੂੰ ਐਂਟਰੀ ਮਿਲ ਜਾਂਦੀ ਹੈ ਜਿਹੜੀ ਵੀ ਤੁਸੀਂ ਚੀਜ਼ਾਂ ਲੈ ਕੇ ਆਏ ਹੁੰਦੇ ਹੋ ਕੈਨੇਡਾ ਯੂ ਐਸ ਦੇ ਵਿੱਚੋਂ ਕੋਈ ਵੀ ਚੀਜ਼ ਲੈ ਕੇ ਆਏ ਜਿਵੇਂ ਸ਼ੋਪਿੰਗ ਕਰਕੇ ਆਏ ਤੁਹਾਨੂੰ ਇੱਥੇ ਡਿਕਲੇਅਰ ਕਰਨਾ ਪੈਂਦਾ ਤੁਸੀਂ ਕੀ ਲੈ ਕੇ ਆਏ ਹੋ ਕਿਉਂਕਿ ਕਈ ਆਈਟਮਸ ਇੱਥੇ ਹੁੰਦੀਆਂ ਆਪਾਂ ਨਹੀਂ ਲੈ ਕੇ ਆ ਸਕਦੇ ਜਿਵੇਂ ਕਿ ਐਨੀਮਲ ਪ੍ਰੋਡਕਟ ਹੋ ਗਏ ਜਿਵੇਂ ਮੀਟ ਹੋ ਗਿਆ ਉਹ ਆਪਾਂ ਨੂੰ ਦੱਸਣਾ ਪੈਂਦਾ ਆ ਤੇ ਅਸੀਂ ਜਿਵੇਂ ਕਿ ਹੁਣ ਡੇਅਰੀ ਪ੍ਰੋਡਕਟ ਲੈ ਕੇ ਆਏ ਹਾਂ ਜਿਵੇਂ ਕਿ ਮੱਖਣ ਲੈ ਕੇ ਆਏ ਹਾਂ ਤੇ ਇਹ ਆਪਾਂ ਨੂੰ ਹੁਣ ਦੱਸਣਾ ਪੈਣਾ ਉੱਥੇ ਅਸੀਂ ਕੀ ਲੈ ਕੇ ਆਏ ਕਿਹੜੀ ਕਿਹੜੀ ਸ਼ੋਪਿੰਗ ਕੀਤੀ ਆ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦੱਸਦਾ ਜਦੋਂ ਆਪਾਂ ਕ੍ਰੋਸ ਕਰਦੇ ਹਾਂ ਬਾਰਡਰ ਤੇ ਫਿਰ ਮੈਂ ਉਸ ਤੋਂ ਬਾਅਦ ਦੱਸਦਾ ਵੀ ਆਪਾਂ ਨੂੰ ਕੀ ਪੁੱਛਿਆ ਆਫਿਸਰ ਨੇ Hello, officer. Where do you live? Edmonton. Is this your car? No, this is rental. From where? From airport. Which one? Vancouver. Okay. Where'd you guys go? We went to Seattle Outlet. How long were you in Vancouver for? We are not staying in Vancouver. We are staying in Whistler. Oh, okay. For 2 nights. Okay. Then we are heading back to Edmonton after that. When did you fly in? Today. This morning. Today? Yes. You went down to go shopping? Yes. Now you're driving all the way to Whistler? Yes. And what are you doing up in Whistler? Nothing, we're just visiting over there. Tour. Just tourism? Yes. Okay, what did you guys buy in the US? We bought shoes, one pair of shoes and four PJs. Four PJs. Okay. And one butter. One dairy. Butter. Yes. You guys gonna take that on the plane? Yes. You are? Yes. Wow. You can't? It's strange. Okay, can you pop the trunk? Yeah, sure. 16. How do you open the trunk? Just unlock it. Just unlock the... There you go. Thank you. Take care. Bye. Thank you. Bye. ਹਾਂਜੀ, ਵੈਲਕਮ ਟੂ ਕੈਨੇਡਾ। ਕੈਨੇਡਾ ਪਹੁੰਚ ਗਏ ਹਾਂ ਆਪਾਂ, ਬਾਰਡਰ ਕ੍ਰੋਸਿੰਗ ਹੋ ਗਈ ਹੈ ਤੇ ਸਰੀ ਦੇ ਵਿੱਚ ਐਂਟਰੀ ਆਪਾਂ ਕਰ ਲਈ ਹੈ। Que no sea normal, mala. Estamos en la buena, pero con ello en la mala. Solo tenemos una vida, hay que gozarla, bebé. Hay que gozarla, bebé. Ella es una fila, una mujer entera. Tiene su respeto, ella es la mera. ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਸਟੈਨਲੀ ਪਾਰਕ ਤੇ ਅਸੀਂ ਬਾਰਡਰ ਅਸੀਂ ਕ੍ਰੋਸ ਕਰ ਰਹੇ ਹਾਂ। ਤੁਸੀਂ ਦੇਖਿਆ ਹੋਣਾ ਜਿਵੇਂ ਵੀਡੀਓ ਦੇ ਵਿੱਚ ਜਿਹੜੀ ਜਿਹੜੀ ਸਾਨੂੰ ਕੁਸ਼ਚਨ ਪੁੱਛੇ ਨੇ ਆਫਿਸਰ ਨੇ, ਤੁਸੀਂ ਸਾਰੇ ਦੇਖ ਹੀ ਲਏ ਨੇ ਕੀ ਪੁੱਛਿਆ। ਅਤੇ ਵੈਸੇ ਇਸ ਵਾਰੀ ਉਹਨੇ ਜ਼ਿਆਦਾ ਕੁਸ਼ਚਨ ਪੁੱਛੇ ਨੇ। ਜਦੋਂ ਸਾਡੇ ਕੋਲ ਸਟੂਡੈਂਟ ਵੀਜ਼ਾ ਜਾਂ ਵਰਕ ਵੀਜ਼ਾ ਹੁੰਦਾ ਸੀ ਜਦੋਂ ਅਸੀਂ ਪਹਿਲਾਂ ਕ੍ਰੋਸ ਕਰਦੇ ਸੀ, ਉਦੋਂ ਇੰਨੇ ਕੁਸ਼ਚਨ ਨਹੀਂ ਸੀ ਪੁੱਛੇ ਜਿੰਨੇ ਐਤਕੀ ਪੁੱਛੇ ਗਏ ਨੇ। ਪਤਾ ਨਹੀਂ ਕਿਉਂ ਪੁੱਛੇ ਗਏ ਨੇ, ਪਰ ਆ ਗਏ ਹਾਂ। ਅਤੇ ਹੁਣ ਅਸੀਂ ਜਾ ਰਹੇ ਹਾਂ ਸਟੈਨਲੀ ਪਾਰਕ, ਤੁਹਾਨੂੰ ਉੱਥੇ ਦਾ ਵਿਊ ਦਿਖਾਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਫਿਰ ਜਾਣਾ ਵਿਸਲਰ। ਪਰ
mira cómo mueven las masas. Ella es una águila, una mujer entera. Tiene su respeto, ella es la mera mera. Es de la plaza, esa es su casa. Pero mira cómo mueven las masas. La patrona la tensana, pero mira cómo vaina, girl. La patrona la designa, pero mira cómo vaina, girl. El flow que te llevas es high. Y aquí competencia ya no hay. Nadie se compara a tu style. Por eso andamos fire, andamos fire. Por eso andamos. Vamos a bailar toda la noche hasta las 12. Vamos a vivir la hippie life y vivimos del roce. Aquí todo es natural, no me cambia mi pose. Y estamos a los de corte porque no me conoce. Tranquila hasta el fin. Que estamos flow pues, nunca flow play. Sé que somos happy porque estamos buen güey. Tú siendo mi jam, yo sería tu gym, yeah. Ella es una fila, una mujer entera. Tiene su respeto, ella es la mera mera. Es de la plaza, esa es su casa. Pero mira cómo mueve las masas. Ella es una águila, una mujer entera. Tiene su respeto, ella es la mera mera. Es de la plaza, esa es su casa. Pero mira cómo mueve las masas. La patrona la designa, pero mira cómo vaina, girl. La patrona la designa, pero mira cómo vaina, girl. El flow que te llevas es high. Y aquí competencia ya no hay. Nadie se compara. ਸੋ ਇਹ ਹੈ ਜੀ ਸਟੈਨਲੀ ਪਾਰਕ, ਆਪਾਂ ਸਟੈਨਲੀ ਪਾਰਕ ਪਹੁੰਚ ਗਏ ਹਾਂ। ਇੱਥੇ ਲੋਕ ਬਾਈਕਿੰਗ ਕਰਦੇ ਆ, ਸਾਈਕਲਿੰਗ ਕਰਦੇ ਆ, ਅਤੇ ਵਿਊ ਬੜਾ ਵਧੀਆ। ਅਤੇ ਪਿਛਲੇ ਪਾਸੇ ਜਿਵੇਂ ਕਿ ਵੈਨਕੂਵਰ ਦਾ ਪਾਣੀ ਦੇ ਵਿੱਚ ਵਿਊ ਦਿਖਦਾ ਹੈ, ਜਿਵੇਂ ਤੁਹਾਨੂੰ ਮੈਂ ਦਿਖਾਉਂਦਾ ਪਿੱਛੇ ਵੀਡੀਓ ਦੇ ਵਿੱਚ, ਬਹੁਤ ਹੀ ਵਧੀਆ। ਅਤੇ ਗ੍ਰੀਨਰੀ ਬਹੁਤ ਜ਼ਿਆਦਾ ਆ, ਬਹੁਤ ਹੀ ਜ਼ਿਆਦਾ ਪਾਪੂਲਰ ਪਾਰਕ ਆ ਇਹ। ਲੋਕ ਰਿਲੈਕਸ ਕਰਨ ਆਉਂਦੇ ਨੇ ਇੱਥੇ ਵੈਨਕੂਵਰ ਦੇ ਵਿੱਚ। Pero mira cómo mueven las masas. Ella es una águila, una mujer entera. Tiene su respeto, ella es la mera mera. Es de la plaza, esa es su casa. Pero mira cómo mueven las masas. ¿Tree digya hoya ure? ¿Tree pya? ¿Pata ni kinna prana hona hai? ¿Kinne charda pya ure de tree? Masa, la patrona la tensana. Pero mira cómo vaina, girl. La patrona la designa, pero mira cómo vaina, girl. El flow que te llevas es high. Y aquí competencia ya no hay. Nadie se compara a tu style. Por eso andamos fire, andamos fire. Por eso andamos. Ji, mere piche te jehda tusi cruise ship khada dekh rahe ho, eh hega MSC da cruise ship. ਅਤੇ ਇਹ ਖੜਾ ਹੋਇਆ ਕੈਨੇਡਾ ਕੈਨੇਡਾ ਪਲੇਸ ਦੀ ਪੋਰਟ ਦੇ ਉੱਤੇ। ਇਹ ਪੋਰਟਸ ਹੈਗੇ ਨੇ ਉਰੇ, ਉੱਥੇ ਬਹੁਤ ਸਾਰੇ ਸ਼ਿਪਸ ਆਉਂਦੇ ਨੇ, ਜਿਵੇਂ ਕੰਟੇਨਰ ਵੀ ਆਉਂਦੇ ਨੇ ਡਿਫਰੈਂਟ ਡਿਫਰੈਂਟ ਕੰਟਰੀਆਂ ਤੋਂ, ਅਤੇ ਇੱਥੇ ਆਉਂਦੇ ਨੇ। ਅਤੇ ਇਹ ਹੈਗਾ MSC ਦਾ ਕਰੂਜ਼ ਸ਼ਿਪ। ਅਤੇ ਇਹਦੇ ਵਿੱਚ ਤੁਸੀਂ ਵਕੇਸ਼ਨ 'ਤੇ ਜੇ ਜਾਣਾ ਕਿਸੇ ਨੇ ਕਿਸੇ ਹੋਰ ਕੰਟਰੀਜ਼ ਦੇ ਵਿੱਚ, ਡਿਫਰੈਂਟ ਡਿਫਰੈਂਟ ਕੰਟਰੀਜ਼ ਵਿੱਚ ਤੁਸੀਂ ਜਾਣਾ ਵਕੇਸ਼ਨ ਲਈ, ਅਤੇ ਤੁਸੀਂ ਜਾ ਸਕਦੇ ਹੋ। ਇਹਦੇ ਵਿੱਚ ਰੂਮਸ ਬਣੇ ਹੋਏ ਨੇ, ਤੁਸੀਂ 5-7 ਡੇਜ਼ ਦਾ ਕਰੂਜ਼ ਲੈ ਸਕਦੇ ਹੋ, ਵਿੱਚ ਸਟੇ ਕਰ ਸਕਦੇ ਹੋ। ਇਹ ਰੂਮਸ ਜਿੱਦਾਂ ਹੋਟਲ ਦੇ ਵਿੱਚ ਹੁੰਦੇ ਨੇ, ਉੱਦਾਂ ਹੀ ਹੁੰਦੇ ਨੇ। ਅਤੇ ਇਹਦੇ ਵਿੱਚ ਸਾਰਾ ਕੁਝ ਹੁੰਦਾ ਵਾ, ਜਿਵੇਂ ਬਹੁਤ ਸਾਰੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਜਿਵੇਂ ਮੈਜਿਕ ਸ਼ੋਅ ਹੋ ਗਿਆ, ਡਾਂਸ ਹੋ ਗਿਆ, ਅਤੇ ਬਹੁਤ ਸਾਰੀਆਂ ਡਿਫਰੈਂਟ ਐਕਟੀਵਿਟੀਜ਼ ਹੁੰਦੀਆਂ ਨੇ ਇੱਥੇ ਇੱਕ ਵੈਕੇਸ਼ਨ ਵਾਸਤੇ। ਅਤੇ ਇਹ ਕਰੂਜ਼ ਮੈਨੂੰ ਲੱਗਦਾ ਵਾ ਸੀਐਟਲ ਤੋਂ ਆਇਆ। ਇਹ ਹੋਰ ਵੀ ਬਹੁਤ ਡਿਫਰੈਂਟ ਕੰਟਰੀਜ਼ ਦੇ ਵਿੱਚ ਜਾਂਦਾ, ਜਿਵੇਂ ਅਲਾਸਕਾ, ਸੀਐਟਲ ਜਾਂ ਵਿਕਟੋਰੀਆ ਦੇ ਵਿੱਚ ਵੀ ਜਾਂਦਾ, ਬਹੁਤ ਸਾਰੀ ਡਿਫਰੈਂਟ ਡਿਫਰੈਂਟ ਪਲੇਸਿਸ 'ਤੇ ਜਾਂਦਾ। ਹੋਪਫੁਲੀ ਅਸੀਂ ਫਿਊਚਰ ਵੀਡੀਓਜ਼ ਦੇ ਵਿੱਚ ਪਲਾਨ ਕਰ ਰਹੇ ਹਾਂ ਕਰੂਜ਼ 'ਤੇ ਜਾਣ ਲਈ, ਅਤੇ ਤੁਹਾਨੂੰ ਵੀ ਅਸੀਂ ਦਿਖਾਵਾਂਗੇ ਵੀ ਅਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂਗੇ ਵੀ ਕਿੱਦਾਂ ਦਾ ਹੁੰਦਾ ਕਰੂਜ਼। ਅਸੀਂ ਵੀ ਦੇਖਣਾ ਸੀ ਵੀ ਪਹਿਲੀ ਵਾਰ ਜਾਵਾਂਗੇ, ਅਸੀਂ ਵੀ ਐਕਸਪੀਰੀਅੰਸ ਕਰਨਾ ਚਾਹੁੰਦੇ ਹਾਂ ਵੀ ਕਰੂਜ਼ ਕਿੱਦਾਂ ਦਾ ਹੁੰਦਾ ਅੰਦਰੋਂ, ਤੁਹਾਨੂੰ ਅਸੀਂ ਬੈਟਰ ਦਿਖਾਵਾਂਗੇ। ਅੱਜ ਦੇ ਦਿਨ ਦੀ ਤੁਸੀਂ ਸਾਰੀ ਐਕਟੀਵਿਟੀ ਤੁਸੀਂ ਦੇਖ ਲਈ ਅਸੀਂ ਕੀ ਕੀਤਾ ਵਾ, ਪਰ ਹੁਣ ਅਸੀਂ ਬਹੁਤ ਤੁਸੀਂ ਦੇਖ ਰਹੇ ਹੋ ਜਿੱਦਾਂ ਦਿਨ ਖਤਮ ਹੋ ਰਿਹਾ। ਹੁਣ ਅਸੀਂ ਅੱਗੇ ਜਾ ਰਹੇ ਹਾਂ ਵਿਸਲਰ, ਅਤੇ ਇੱਥੋਂ 2 ਕੁ ਘੰਟੇ ਦੀ ਡਰਾਈਵ ਹੈਗੀ ਆ, ਅਤੇ ਅਸੀਂ ਵਿਸਲਰ ਜਾ ਕੇ ਸਟੇਅ ਕਰਨਾ, ਸਾਡਾ ਉੱਥੇ ਹੋਟਲ ਬੁੱਕ ਹੈਗਾ। This is all we need. Follow me.
till something better came along. ਬੜੀ ਅਤੇ ਅੱਜ ਹੈਗਾ ਡੇ ਟੂ। ਕੱਲ੍ਹ ਅਸੀਂ ਰਾਤ 10 ਵਜੇ ਪਹੁੰਚ ਗਏ ਸੀ, ਚੈੱਕ ਇਨ ਕਰ ਲਿਆ ਸੀ ਹੋਟਲ ਦੇ ਵਿੱਚ, ਵਿਸਲਰ ਦੇ ਵਿੱਚ ਆ ਗਏ ਸੀਗੇ, ਅਤੇ ਇਸ ਕਰਕੇ ਰਾਤ ਅਸੀਂ ਤਾਂ ਨਹੀਂ ਬਣਾ ਪਾਏ ਵੀਡੀਓ ਕਿਉਂਕਿ ਬਹੁਤ ਥੱਕ ਗਏ ਸੀਗੇ। ਡਿਨਰ ਕੀਤਾ ਅਤੇ ਰਾਤ ਨੂੰ ਆ ਕੇ ਅਸੀਂ ਸੌ ਗਏ ਬੈੱਡਰੂਮ ਦੇ ਵਿੱਚ, ਅਤੇ ਅੱਜ ਅਸੀਂ ਜਾਣਾ ਆ ਪੀਕ ਟੂ ਪੀਕ ਉੱਪਰ, ਤੁਹਾਨੂੰ ਲੈ ਕੇ ਜਾਵਾਂਗੇ, ਦਿਖਾਵਾਂਗੇ ਉੱਪਰ ਕੀ ਹੈਗਾ, ਅਤੇ ਕਿਉਂਕਿ ਪਹਾੜ ਦੇ ਉੱਪਰ ਲੈ ਕੇ ਜਾਣੀ ਆ ਜਿਹੜੀ ਟਿੰਬਲ ਟ੍ਰੇਨ ਹੁੰਦੀ ਹੈ, ਉਹਨੂੰ ਕਹਿੰਦੇ ਨੇ ਗੰਡੋਲਾ ਕਹਿੰਦੇ ਆ ਇੱਥੇ, ਅਤੇ ਆਪਾਂ ਉਹਦੇ ਵਿੱਚ ਜਾਵਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਉੱਪਰ ਕਿਵੇਂ ਦਾ, ਅਤੇ ਆਪਾਂ ਜਿਹੜਾ ਬ੍ਰੇਕਫਾਸਟ ਜਾਂ ਜਿਹੜਾ ਲੰਚ ਬ੍ਰੰਚ ਸਾਰਾ ਉੱਥੇ ਹੀ ਕਰਾਂਗੇ ਕਿਉਂਕਿ ਅਸੀਂ ਲੰਚ ਬ੍ਰੇਕਫਾਸਟ ਅਸੀਂ ਕੀਤਾ ਨਹੀਂ ਹੈਗਾ ਹਜੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਜਿਹੜਾ ਹੋਟਲ ਅਸੀਂ ਲਿਆ ਵਿਸਲਰ ਦੇ ਵਿੱਚ, ਉਹਦਾ ਨਾਮ ਹੈਗਾ ਵਿਸਲਰ ਵਿਲੇਜ ਐਂਡ ਇਨ, ਅਤੇ ਇਹਦਾ ਜਿਹੜਾ ਰੂਮ ਟੂਰ ਆ ਕੱਲ੍ਹ ਰਹਿ ਗਿਆ ਸੀਗਾ, ਅਤੇ ਹੁਣ ਤੁਹਾਨੂੰ ਮੈਂ ਦਿਖਾਉਂਦਾ ਕਿ ਸਾਡਾ ਰੂਮ ਕਿਹੋ ਜਿਹਾ ਸੀਗਾ। ਅਤੇ ਇੱਥੋਂ ਦੀ ਸਟਾਰਟਿੰਗ ਇੱਥੋਂ ਹੁੰਦੀ ਹੈ ਕਿ ਆਹ ਆਪਣੀ ਇੱਥੋਂ ਦੀ ਐਂਟਰੈਂਸ ਹੈ, ਅਤੇ ਇੱਦਾਂ ਦੀ ਆਪਾਂ ਐਂਟਰ ਹੋਏ ਸੀਗੇ ਆਹ, ਅਤੇ ਇਹਦੇ ਬਿਲਕੁਲ ਸਾਹਮਣੇ ਸਾਹਮਣੇ ਵਾਲੀ ਸਾਈਡ ਦੇ ਬਿਲਕੁਲ ਇੱਧਰਲੇ ਪਾਸੇ ਵਾਸ਼ਰੂਮ ਹੈ, ਅਤੇ ਜਦੋਂ ਵਾਸ਼ਰੂਮ ਤੋਂ ਦੂਜੀ ਸਾਈਡ ਜਾਂਦੇ ਹਾਂ ਅਤੇ ਆਪਣੇ ਕੋਲ ਇੱਕ ਪੂਰੀ ਫੁੱਲ ਫਲੈਜ ਕਿਚਨ ਵੀ ਦਿੱਤੀ ਹੈ ਇਹਨਾਂ ਨੇ, ਅਤੇ ਜਿਹਦੇ ਵਿੱਚ ਆਪਣੇ ਕੋਲ ਸਟੋਵ ਹੈ ਪੂਰਾ ਵਧੀਆ, ਅਤੇ ਆਪਾਂ ਇੱਥੇ ਕੁਕਿੰਗ ਵੀ ਕਰ ਸਕਦੇ ਹਾਂ, ਅਤੇ ਨਾਲ ਇੱਥੇ ਕਟਲਰੀ ਵੀ ਹੈਗੀ ਆਪਣੇ ਕੋਲ, ਸਾਰੇ ਗਲਾਸ ਅਤੇ ਕੌਲੀਆਂ ਜਾਂ ਪਲੇਟਾਂ ਸਾਰੀਆਂ ਇੱਥੇ ਰੱਖੀਆਂ ਹੋਈਆਂ ਇਹਨਾਂ ਨੇ, ਅਤੇ ਆਪਾਂ ਵੀ ਜਿਵੇਂ ਕੋਈ ਵੀ ਕੁਕਿੰਗ ਕਰਨੀ ਆ ਅਤੇ ਆਪਾਂ ਨੂੰ ਔਖਾ ਨਹੀਂ ਹੈਗਾ, ਆਪਾਂ ਕੁੱਕ ਕਰਕੇ ਬਣਾ ਕੇ ਖਾ ਸਕਦੇ ਹਾਂ। ਅਤੇ ਇੱਥੇ ਆਹ ਇੱਕ ਕੌਫੀ ਮਸ਼ੀਨ ਵੀ ਹੈ ਅਤੇ ਕੌਫੀ ਦਾ ਸਮਾਨ ਵੀ ਹੈਗਾ, ਅਤੇ ਇੱਥੇ ਆਪਾਂ ਪਾਣੀ ਗਰਮ ਕਰ ਸਕਦੇ ਹਾਂ ਜਿਵੇਂ ਚਾਹ ਬਣਾਉਣੀ ਹੈ ਅਤੇ ਪਾਣੀ ਗਰਮ ਕਰ ਸਕਦੇ ਹਾਂ ਇਹਦੇ ਵਿੱਚ। ਅਤੇ ਇੱਥੇ ਆਪਣੇ ਕੋਲ ਡਿਸ਼ਵਾਸ਼ਰ ਵੀ ਹੈ, ਵੀ ਭਾਂਡੇ ਆਪਾਂ ਨੂੰ ਧੋਣ ਦੀ ਲੋੜ ਨਹੀਂ, ਜਦੋਂ ਆਪਾਂ ਖਾਣਾ ਹੈ ਖਾਣਾ ਹੈ ਅਤੇ ਖਾ ਕੇ ਆਪਾਂ ਭਾਂਡੇ ਇਹਦੇ ਵਿੱਚ ਪਾ ਦੇਣੇ ਹੈ ਮਸ਼ੀਨ ਦੇ ਵਿੱਚ, ਜਦੋਂ ਆਪਾਂ ਵਾਪਸ ਆਉਣਾ ਵਾ ਅਤੇ ਜਦੋਂ ਘੁੰਮ ਫਿਰ ਕੇ ਸ਼ਾਮ ਨੂੰ ਅਸੀਂ ਵਾਪਸ ਆਵਾਂਗੇ, ਕਿਉਂਕਿ ਹੁਣ ਅਸੀਂ ਰਾਤ ਖਾਧਾ ਸੀਗਾ, ਅਤੇ ਜਿਹੜੀ ਅਸੀਂ ਡਿਨਰ ਮੰਗਵਾਇਆ ਸੀ ਰਾਤ ਅਸੀਂ ਇੱਥੇ ਹੋਟਲ 'ਚ ਖਾਧਾ ਸੀਗਾ, ਅਤੇ ਉਹਦੇ ਭਾਂਡੇ ਜਿਹੜੇ ਡਿਸ਼ਿਜ਼ ਸੀਗੀਆਂ ਅਸੀਂ ਇਹਦੇ ਵਿੱਚ ਪਾਤੀਆਂ, ਅਤੇ ਉਹ ਹੁਣ ਅਸੀਂ ਚਲਾ ਕੇ ਚੱਲ ਜਾਵਾਂਗੇ ਮਸ਼ੀਨ 'ਤੇ, ਆ ਕੇ ਆਪਣੇ ਆਪ ਕਲੀਨ ਹੋ ਜਾਣੀ ਹੈ। ਅਤੇ ਦੂਜੀ ਗੱਲ ਇਹ ਹੈ ਕਿ ਇੱਥੇ ਫਰਿੱਜ ਵੀ ਹੈ, ਪੂਰਾ ਵੱਡਾ ਫਰਿੱਜ ਆ, ਵੀ ਇੰਨੀ ਵੱਡੀ ਫਰਿੱਜ ਮੈਂ ਕਦੀ ਹੋਟਲ 'ਚ ਕਦੀ ਦੇਖੀ ਨਹੀਂ ਪਹਿਲਾਂ, ਪਰ ਇਹ ਪੂਰੀ ਵੱਡੀ ਜਿਵੇਂ ਘਰੇ ਫਰਿੱਜ ਹੁੰਦੀ ਹੈ ਉਹੀ ਫਰਿੱਜ ਲੱਗ ਰਹੀ ਹੈ, ਅਤੇ ਨਾਲ ਮਾਈਕਰੋਵੇਵ ਵੀ ਹੈਗਾ, ਇੱਥੇ ਮਾਈਕਰੋਵੇਵ ਲਾਇਆ ਹੋਇਆ। ਅਤੇ ਆਹ ਇੱਕ ਡਾਇਨਿੰਗ ਟੇਬਲ ਆ, ਇੱਥੇ ਤੁਸੀਂ ਡਾਇਨਿੰਗ ਟੇਬਲ 'ਤੇ ਬਹਿ ਕੇ ਖਾ ਸਕਦੇ ਹਾਂ, ਅਤੇ ਆਹ ਆਪਣਾ ਲਿਵਿੰਗ ਏਰੀਆ ਸਾਰਾ, ਇੱਥੇ ਸੋਫਾ ਲੱਗਿਆ ਹੋਇਆ, ਅਤੇ ਆਹ ਜਿਵੇਂ 2 ਚੇਅਰਾਂ ਵੀ ਹੈਗੀਆਂ ਆਪਣੇ ਕੋਲ, ਅਤੇ ਏਅਰ ਕੰਡੀਸ਼ਨ ਵੀ ਹੈਗਾ। ਇੱਥੇ ਰਾਤ ਬਹੁਤ ਜ਼ਿਆਦਾ ਠੰਡ ਹੋ ਗਈ ਸੀ, ਚਲਾ ਕੇ ਪੈ ਗਏ ਰਾਤ, ਅਤੇ ਬਹੁਤ ਠੰਡ ਹੋ ਗਈ ਸੀਗੀ, ਅਤੇ ਫਿਰ ਮੈਨੂੰ ਰਾਤ ਨੂੰ ਉੱਠ ਕੇ ਬੰਦ ਕਰਨਾ ਪਿਆ,
ਤੇ ਇੱਧਰ ਆਪਣੇ ਕੋਲ ਇੱਕ ਟੀਵੀ ਵੀ ਹੈ ਤੇ ਪਰ ਕੀ ਕਹਿੰਦੇ ਆਪਣੇ ਕੋਲ ਤੁਸੀਂ ਸੋਚਣਾ ਹੁਣ ਬੈੱਡ ਤਾਂ ਹੈ ਨਹੀਂ ਇੱਥੇ ਰੂਮ ਦੇ ਵਿੱਚ ਬੈੱਡ ਕਿੱਥੇ ਹੈ ਤੁਹਾਨੂੰ ਬੈੱਡ ਦਿਖਾਉਣਾ ਬਹੁਤ ਹੀ ਜ਼ਿਆਦਾ ਵਧੀਆ ਜਗ੍ਹਾ 'ਤੇ ਇਹਨਾਂ ਨੇ ਬੈੱਡ ਲਾਇਆ ਹੋਇਆ ਅਤੇ ਆਹ ਜਿਹੜਾ ਹੈਗਾ ਨਾ ਆਪਣੇ ਕੋਲ ਜਿਵੇਂ ਤੁਹਾਨੂੰ ਲੱਗਦਾ ਹੋਣਾ ਵੀ ਇਹ ਕਬਰਡ ਹੈ ਇਹ ਕਬਰਡ ਨਹੀਂ ਹੈਗੀ ਇਹ ਇੱਕ ਬੈੱਡ ਹੈ ਤੁਹਾਨੂੰ ਦਿਖਾਉਣਾ ਬੈੱਡ ਕਿਵੇਂ ਅਤੇ ਉੱਪਰੋਂ ਸਿੱਧਾ ਵਿੱਚੋਂ ਨਿਕਲਣਾ ਬੈੱਡ ਦੇਖਿਓ ਹੁਣੇ ਆਹ ਦੇਖੋ ਆਹ ਆਪਣਾ ਬਣ ਗਿਆ ਪੂਰਾ ਫੁੱਲ ਫਲੈਜ ਬੈੱਡ ਅਤੇ ਇੱਥੇ ਆਰਾਮ ਰਾਤ ਨੂੰ ਅਸੀਂ ਆਰਾਮ ਨਾਲ ਸੁੱਤੇ ਸੀਗੇ ਅਤੇ ਇਹ ਜਿਵੇਂ ਕਿ ਇੱਕ ਬੈੱਡ ਹੈ ਦੂਜਾ ਬੈੱਡ ਵੀ ਇਹਦੇ ਵਿੱਚ ਹੈਗਾ ਜਿਵੇਂ ਆਹ ਸੋਫਾ ਆ ਇਹਦੇ ਵਿੱਚ ਇੱਕ ਸੈਕਿੰਡ ਬੈੱਡ ਲਾਇਆ ਹੋਇਆ ਕਿਉਂਕਿ ਇਹ ਵੀ ਡਬਲ ਬੈੱਡ ਹੀ ਹੈ ਪਰ ਆਪਣੀ ਕਨਵੀਨੀਅੰਸ ਲਈ ਇੱਕ ਹੋਰ ਬੈੱਡ ਇਹਨਾਂ ਨੇ ਦੋ ਬੈੱਡ ਇਹਦੇ ਵਿੱਚ ਸੋਫੇ ਦੇ ਵਿੱਚ ਵੀ ਲਾਏ ਹੋਏ ਆ ਤੁਹਾਨੂੰ ਦਿਖਾਉਣਾ ਇੱਕ ਦਿਖਾ ਦਿੰਦਾ ਵੀ ਕਿੱਦਾਂ ਆ ਵੀ ਜਦੋਂ ਆਪਾਂ ਨੂੰ ਆਹ ਚੱਕਣੀਆਂ ਪੈਣੀਆਂ ਜਿਹੜੀਆਂ ਆਹ ਦੋ ਗੱਦੀਆਂ ਨੇ ਨਾ ਆਹ ਚੱਕ ਕੇ ਇੱਥੇ ਰੱਖਣੀਆਂ ਪੈਣੀਆਂ ਆਹ ਬਣ ਗਿਆ ਆਪਣਾ ਬੈੱਡ ਅਤੇ ਪਿੱਲੋ ਵੀ ਆਪਣੇ ਕੋਲ ਐਕਸਟਰਾ ਪਿੱਲੋ ਵੀ ਹੈਗੇ ਆ ਸੇਮ ਹੀ ਜਿਵੇਂ ਇੱਧਰਲੀ ਸਾਈਡ 'ਤੇ ਇਹ ਹੈ ਅਤੇ ਉੱਧਰ ਦੂਜੀ ਸਾਈਡ ਵੀ ਸੇਮ ਇੱਦਾਂ ਇੱਕ ਹੋਰ ਬੈੱਡ ਆ ਮਤਲਬ ਕਿ ਆਪਾਂ ਚਾਰ ਜਣੇ ਇਸ ਰੂਮ ਦੇ ਵਿੱਚ ਪੈ ਸਕਦੇ ਸੀਗੇ ਕਿਉਂਕਿ ਦੋ ਤੁਸੀਂ ਪੂਰੇ ਬੈੱਡ ਦੇ ਉੱਪਰ ਜਿਹੜਾ ਆਪਣੇ ਕੋਲ ਡਬਲ ਬੈੱਡ ਹੈਗਾ ਉਹ 'ਤੇ ਪੈ ਸਕਦੇ ਆ ਅਤੇ ਦੋ ਆਪਣੇ ਕੋਲ ਇੱਥੇ ਵੀ ਚਾਰ ਬੰਦੇ ਆਰਾਮ ਨਾਲ ਇੱਥੇ ਸੌਂ ਸਕਦੇ ਆ ਇਹ ਸਾਰਾ ਸੀਗਾ ਆਪਣਾ ਹੋਟਲ ਦਾ ਰੂਮ ਟੂਰ ਹੁਣ ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਆ ਬਹੁਤ ਵਧੀਆ ਜਿਵੇਂ ਸਵੇਰੇ ਆਪਾਂ ਉੱਠਦੇ ਹਾਂ ਆਪਾਂ ਚਾਹ ਪੀਣੀ ਆ ਬਾਹਰ ਵਿਊ ਬੜਾ ਵਧੀਆ ਕਿਉਂਕਿ ਆਪਾਂ ਪਹਾੜਾਂ ਦੇ ਵਿੱਚ ਆਏ ਹਾਂ ਵਿਸਲਰ ਦੇ ਵਿੱਚ ਬਹੁਤ ਵਧੀਆ ਮਾਊਂਟੇਨ ਹੈਗੇ ਨੇ ਅਤੇ ਇੱਥੇ ਆਪਾਂ ਬਾਹਰ ਬੈਠ ਕੇ ਆਪਣੇ ਕੋਲ ਇੱਕ ਬਾਲਕਨੀ ਤੁਹਾਨੂੰ ਦਿਖਾਉਣਾ ਆ ਜਾਓ ਬਾਲਕਨੀ ਤੁਹਾਨੂੰ ਦਿਖਾਵਾਂ ਕਿਵੇਂ ਹੈ ਸਵੇਰੇ ਬਹਿ ਕੇ ਅਸੀਂ ਇੱਥੇ ਚਾਹ ਦਾ ਨਜ਼ਾਰਾ ਲਿਆ ਬੜਾ ਵਧੀਆ ਬਹੁਤ ਵਧੀਆ ਸੀਗੀ ਇਹ ਬਾਲਕਨੀ ਅਤੇ ਆਹ ਹੈਗਾ ਡੋਰ ਇੱਥੋਂ ਆਪਾਂ ਓਪਨ ਕਰਨਾ ਅਤੇ ਆਹ ਪੂਰਾ ਬਹੁਤ ਵਧੀਆ ਵਿਊ ਹੈ ਇੱਧਰਲੇ ਪਾਸੇ ਅਤੇ ਇੱਥੇ ਬਹਿ ਕੇ ਆਹ ਚੇਅਰਾਂ ਦੋ ਲੱਗੀਆਂ ਸੀਗੀਆਂ ਅਸੀਂ ਸਵੇਰੇ ਬੈਠ ਕੇ ਇੱਥੇ ਆਰਾਮ ਨਾਲ ਚਾਹ ਪੀਤੀ ਆਪਣੀ ਬਹੁਤ ਵਧੀਆ ਅਸੀਂ ਬਹੁਤ ਵਧੀਆ ਇੰਜੋਏ ਕੀਤਾ ਸੀ ਇੱਥੇ ਅਤੇ ਜਿਹੜਾ ਵੈਦਰ ਆ ਉਹ ਵੀ ਅੱਜ ਬਹੁਤ ਪਲੈਜੈਂਟ ਵੈਦਰ ਆ ਠੰਡ ਨਹੀਂ ਹੈਗੀ ਨਾ ਗਰਮੀ ਹੈ ਮਤਲਬ ਕਿ ਪੂਰਾ ਸਿਸਟਮ ਪੂਰਾ ਵਧੀਆ ਵੈਦਰ ਹੈ ਅਤੇ ਘੁੰਮਣ ਫਿਰਨ ਲਈ ਬਹੁਤ ਵਧੀਆ ਅਤੇ ਇਸ ਤੋਂ ਇਲਾਵਾ ਸਾਨੂੰ ਹੋਟਲ ਦੇ ਵਿੱਚ ਇੱਕ ਬਾਥ ਟੱਬ ਅਤੇ ਹੋਟ ਟੱਬ ਦੀ ਵੀ ਆਪਸ਼ਨ ਵੀ ਮਿਲੀ ਹੈ ਉਹ ਅਸੀਂ ਅੱਜ ਰਾਤ ਨੂੰ ਜਾਵਾਂਗੇ ਉੱਥੇ ਪਰ ਇੱਥੋਂ ਦਿਖਦਾ ਤੁਹਾਨੂੰ ਦਿਖਾ ਦਿੰਦਾ ਮੈਂ ਵੀ ਬਹੁਤ ਵਧੀਆ ਇੱਥੇ ਹੈਗਾ ਤੁਸੀਂ ਆਊਟਡੋਰ ਪੂਲ ਹੈ ਅਤੇ ਹੋਟ ਟੱਬ ਵੀ ਹੈ ਅਤੇ ਪੂਲ ਵੀ ਹੈ ਦੋਨੋਂ ਚੀਜ਼ਾਂ ਇਕੱਠੀਆਂ ਹੀ ਆ ਅਸੀਂ ਰਾਤ ਨੂੰ ਜਾਵਾਂਗੇ ਅਤੇ ਤੁਹਾਨੂੰ ਫਿਰ ਉਹ ਦਿਖਾਵਾਂਗੇ ਵੀ ਕਿਵੇਂ ਕਿੰਨਾ ਵਧੀਆ ਉਹ ਵੀ ਚੀਜ਼ ਹੁਣ ਜਿਵੇਂ ਕਿ ਵੈਦਰ ਤਾਂ ਬਹੁਤ ਵਧੀਆ ਇੱਥੇ ਠੰਡ ਤਾਂ ਇੰਨੀ ਹੈ ਨਹੀਂ ਗੀ ਪਰ ਜਦੋਂ ਠੰਡ ਹੁੰਦੀ ਹੈ ਆਪਣੇ ਰੂਮ ਦੇ ਵਿੱਚ ਤੁਸੀਂ ਹੀਟ ਕਰਨ ਵਾਸਤੇ ਇੱਕ ਫਾਇਰ ਪਲੇਸ ਵੀ ਹੈ ਤੁਹਾਨੂੰ ਦਿਖਾਉਣਾ ਇੱਥੇ ਤੁਸੀਂ ਫਾਇਰ ਲੌਗ ਲਿਆ ਕੇ ਉਹਦੇ ਵਿੱਚ ਪਾ ਦੇਣੀ ਆ ਜਾਓ ਤੁਹਾਨੂੰ ਦਿਖਾਵਾਂ ਕਿਵੇਂ ਹੈ ਆਹ ਹੈਗੀ ਹੈ ਫਾਇਰ ਪਲੇਸ ਹੁਣ ਇਹਦੇ ਵਿੱਚ ਤੁਸੀਂ ਲਿਆ ਕੇ ਇਹਨੂੰ ਖੋਲ੍ਹ ਕੇ ਇਹਨੂੰ ਇੱਦਾਂ ਖੋਲ੍ਹ ਕੇ ਇੱਥੇ ਤੁਸੀਂ ਆਪਣੀਆਂ ਫਾਇਰ ਜਿਹੜੀ ਫਾਇਰ ਲੌਗਸ ਹੁੰਦੀਆਂ ਨੇ ਉਹ ਇੱਥੇ ਪਾ ਦੇਣੀ ਹੈ ਅਤੇ ਇਹਨੂੰ ਅੱਗ ਲਾ ਦੇਣੀ ਹੈ ਅਤੇ ਤੁਸੀਂ ਇੱਥੇ ਅੱਗ ਲਾ ਕੇ ਇਹਨੂੰ ਬੰਦ ਕਰ ਦੇਣਾ ਇਹਨਾਂ ਨੂੰ ਫਿਰ ਤੁਸੀਂ ਜਦੋਂ ਵਿੱਚ ਪਾ ਦਿੱਤੀਆਂ ਤੁਸੀਂ ਆਹ ਚੀਜ਼ ਇੱਥੋਂ ਇੱਦਾਂ ਬੰਦ ਕਰ ਦੇਣੀ ਹੈ ਜਦੋਂ ਇੱਥੇ ਬੰਦ ਕਰ ਦਿੰਦੇ ਹੋ ਫਿਰ ਜਿਹੜੀ ਇਹਦੀ ਹੀਟ ਆ ਸਾਰੇ ਰੂਮ ਦੇ ਵਿੱਚ ਇੱਥੋਂ ਦੀ ਅੰਦਰ ਆਉਂਦੀ ਰਹਿੰਦੀ ਹੈ ਹੀਟ ਅਤੇ ਇੱਦਾਂ ਫਿਰ ਤੁਹਾਡਾ ਰੂਮ ਜਿਹੜਾ ਵਾਰਮ ਰਹਿੰਦਾ ਹੈ ਵਿੰਟਰ ਦੇ ਵਿੱਚ ਲੋੜ ਪੈਂਦੀ ਹੈ ਇਹਦੀ ਕਿਉਂਕਿ ਹੁਣ ਤਾਂ ਇੰਨੀ ਵੈਸੇ ਹੈਗੀ ਤਾਂ ਵਿੰਟਰ ਹੀ ਹੈ ਪਰ ਇਸ ਵਾਰੀ ਵਿੰਟਰ ਲੇਟ ਆ ਠੰਡ ਨਹੀਂ ਇੰਨੀ ਹੈਗੀ ਗਰਮੀ ਹੈ ਤਾਂ ਕਰਕੇ ਆਪਾਂ ਨੂੰ ਲੋੜ ਹੀ ਨਹੀਂ ਪਈ ਹੈਗੀ ਚਲੋ ਇਹ ਤਾਂ ਸੀਗਾ ਸਾਰਾ ਰੂਮ ਟੂਰ ਹੁਣ ਆਪਾਂ ਜਾਣਾ ਹੈ ਬਾਹਰ ਅਤੇ ਆਪਾਂ ਵਿਸਲਰ ਵਿਲੇਜ ਜਿਹੜਾ ਪੀਕ ਟੂ ਪੀਕ ਉੱਪਰ ਜਾਣਾ ਹੈ ਅਤੇ ਉਹ ਤੁਹਾਨੂੰ ਦਿਖਾਊਂਗਾ ਮੈਂ ਵੀ ਹੁਣ ਉੱਥੇ ਅੱਗੇ ਜਾ ਕੇ ਵੀ ਆਪਣੇ ਕੋਲ ਕੀ ਆਪਸ਼ਨ ਆਪਾਂ ਕੀ ਇੰਜੋਏ ਕਰਨਾ ਹੈ ਉਹ ਬਹੁਤ ਵਧੀਆ ਗੰਡੋਲਾ ਆ ਉੱਥੇ ਚੱਲਦੇ ਹਾਂ ਹੁਣ ਆਪਾਂ ਚਲੋ